This is Lovepreet's essay, so I'm going to check his essay now. Thank you very much for such a wonderful writing, Lovepreet. It is quite visible. So, there's no gainsaying the fact that these days ek word please check kar lo mere samne wale ek word do words nahi hai ki these days ikattha hoga. Numerous individuals think that it is crucial to protect the environment. ठीक है जी, बहुत सोहना लिखा है. बट दे डू नॉट, हूँ देखो बट उन्हें स्टेटमेंट उ वट से इतने मैं हाउएवर क्यों नहीं ट्राई कर रहा. मैं ऑल दो वाली स्ट्रक्चर भी ट्राई कर सकता सी. मैं थोड़ा करवाया ना कि ब जी स्ट्रक्चर आप बट लगा सकते हैं उही स्ट्रक्चर जो आप ऑल दो जा हाउएवर लगा सकते. मैं ये कह सकता सी and there is no gainsaying the fact that all those these days numerous individuals think that it is a crucial to protect the environment, comma they do not take any steps towards this. ठीक है जी, are you getting my point? कि बट नू चक के मैं इट तो पहला ऑल दो लगा दिंदा या फिर मैं बट नू चक के हाउएवर लगा सकता सी, एक कंपाउंड सेंटेंस बना सकता सी. ठीक है जी, वो स्टेटमेंट्स भी बट आ मैं भी बट आ तो फिर चेंज कितने आया है ना. इस तरह मैं ग्रामर के चेंज मार्क आ गया. ओवरऑल बहुत वधिया हैगा. देर आर वैरायटी ऑफ रीजनस फॉर दिस इशू हाउएवर, चलो हाउएवर अगे आ गया, वेरियस स्टैप्स कैन बी टेकन टू टैकल दिस प्रॉब्लम. एक्सलेंट, बहुत सोना. नाउ लेट अस डिस्कस BP1 नाउ. At the outset, there are two main factors that can be blamed for why people do not make any efforts to protect environment. Bahut sona topic sentence likhe. The most possible reason is that these people may becoming selfish. Yes, the most possible reason is that these people may to becoming nahi hoga, as may becoming verb kithe gaya, may to verb hi ud gaya. May be becoming selfish. ज्यादा मैं may be करदा, may be becoming selfish. क्योंकि may तो बाद verb होना चाहिए सी. जो मैं किसी भी verb ਦੇ ਨਾਲ ing ला देना ना सब तो वो verb रहना नहीं, हूँ may तो बाद verb miss हो गया. So people may be becoming selfish आ जाता ज्यादा, या people may become selfish आ जाता. ठीक है जी, I hope it is clear to you now. They do not, वैसे बहुत सोना लिखा है, they do not care others. ਜੋ ਦੂਜਿਆਂ ਦੀ ਪਰਵਾਹ ਨਹੀਂ ਕਰਦੇ ਐਂਡ ਓਨਲੀ ਡੂ ਐਨੀ ਟਾਈਪ ਆਫ ਵਰਕ ਇਨ ਵਿੱਚ ਦੇ ਗੇਨ ਪ੍ਰੋਫਿਟ. ਠੀਕ ਆ, ਇੱਕ ਇਸ ਐਂਡ ਤੋਂ ਪਹਿਲੇ ਕੌਮੇ ਤੋਂ ਇਸ ਐਂਡ ਤੋਂ ਪਹਿਲਾਂ ਜੇ ਤੁਸੀਂ ਕੌਮਾ ਲਾਇਆ, ਇਸ ਤੋਂ ਮੈਨੂੰ ਪ੍ਰੋਬਲਮ ਆ. ਉਹ ਕਿਵੇਂ ਪ੍ਰੋਬਲਮ ਆ? ਦਿਸ ਇਜ਼ ਨੋਟ ਅ ਕੰਪਾਊਂਡ ਸੈਂਟੈਂਸ, ਇਹ ਕੰਪਾਊਂਡ ਸੈਂਟੈਂਸ ਨਹੀਂ ਹੈਗਾ. ਹੁਣ ਤੁਸੀਂ ਕਹੋਗੇ ਲਵਪ੍ਰੀਤ ਉਹ ਕਿਵੇਂ, ਉਹ ਇਸ ਲਈ ਹੈਗਾ. ਕੰਪਾਊਂਡ ਸੈਂਟੈਂਸ ਕੀ ਹੁੰਦਾ? ਵੈਨ ਆਈ ਕਨੈਕਟ ਟੂ ਕੰਪਲੀਟ ਸੈਂਟੈਂਸਿਸ ਟੁਗੈਦਰ. ਠੀਕ ਹੈ ਜੀ, ਪਰ ਜਿਹੜਾ ਐਂਡ ਤੋਂ ਬਾਅਦ ਤੁਸੀਂ ਲਿਖਿਆ ਉਹ ਕੰਪਲੀਟ ਸੈਂਟੈਂਸ ਨਹੀਂ ਹੈਗਾ, ਕਿਉਂਕਿ ਉਹਦਾ ਸਬਜੈਕਟ ਨਹੀਂ ਹੈਗਾ. ਦੇਖੋ ਡੂ ਕੀ ਹੈ? ਵਰਬ ਆ. ਡੂ ਦਾ ਸਬਜੈਕਟ ਕੌਣ ਆ? ਉਹ ਦੇ ਆ, ਉਹ ਕੋਮਨ ਹੋ ਗਿਆ ਹੈ ਨਾ. ਜਿਵੇਂ ਆਪਾਂ ਕਿਹਾ ਸੀ ਕਿ ਰਾਮ ਇਜ਼ ਪਲੇਇੰਗ ਕ੍ਰਿਕਟ ਐਂਡ ਹੀ ਕੈਨ ਨੋਟ ਗੋ ਵਿਦ ਅਸ. ਠੀਕ ਹੈ ਜੀ, ਦਿਸ ਇਜ਼ ਅ ਕੰਪਾਊਂਡ ਸੈਂਟੈਂਸ. ਪਰ ਜੇ ਮੈਂ ਕਹਿ ਰਿਹਾ ਰਾਮ ਇਜ਼ ਪਲੇਇੰਗ ਕ੍ਰਿਕਟ ਐਂਡ ਕੈਨ ਨੋਟ ਗੋ ਵਿਦ ਅਸ, ਦਿਸ ਇਜ਼ ਨੋਟ ਅ ਕੰਪਾਊਂਡ ਸੈਂਟੈਂਸ. ਇਸ ਐਂਡ ਤੋਂ ਪਹਿਲਾਂ ਕੌਮਾ ਨਹੀਂ ਆਊਗਾ. ਆਈ ਹੋਪ ਇਟ ਇਜ਼ ਕਲੀਅਰ ਟੂ ਯੂ. ਅਦਰਵਾਈਜ਼ ਮੈਨੂੰ ਦੱਸਿਓ, ਆਪਾਂ ਜਦੋਂ ਕਲਾਸ ਲਾਈ ਦੁਬਾਰਾ ਤੋਂ ਫੇਸ ਟੂ ਫੇਸ, ਮੈਂ ਉਦੋਂ ਐਕਸਪਲੇਨ ਕਰ ਦੂੰਗਾ. ਨਹੀਂ, ਆਈ ਕੈਨ ਮੇਕ ਅ ਸਪੈਸ਼ਲ ਵੀਡੀਓ ਔਨ ਇਟ ਐਸ ਵੈਲ. ਅਨਦਰ ਕੋਜ਼ ਆਫ ਦਿਸ ਟ੍ਰੈਂਡ ਇਜ਼ ਦੈਟ ਇੰਡੀਵਿਜੁਅਲਸ ਆਰ ਆਲਸੋ ਬਿਜ਼ੀ ਇਨਫ ਐਂਡ ਇਨਵਾਇਰਮੈਂਟ ਪ੍ਰੋਬਲਮ ਇਜ਼ ਅ ਸੀਰੀਅਸ ਵਨ. ਬਿਜ਼ੀ ਇਨਫ ਦੈਟ ਇਜ਼ ਗੁੱਡ, ਪਰ ਐਂਡ ਤੋਂ ਬਾਅਦ ਜੋ ਤੁਸੀਂ ਲਿਖਿਆ ਉਹ ਰੈਲੇਵੈਂਟ ਨਹੀਂ ਹੈਗਾ ਕਿ ਇਨਵਾਇਰਮੈਂਟ ਪ੍ਰੋਬਲਮ ਇਜ਼ ਸੀਰੀਅਸ ਵਨ. ਨਹੀਂ ਨਹੀਂ, ਇਹਦਾ ਫਿਰ ਕੀ ਕਨੈਕਸ਼ਨ ਆ? ਬਿਜ਼ੀ ਆ ਤਾਂ ਪ੍ਰੋਬਲਮ ਸੀਰੀਅਸ, ਇਹਦਾ ਆਪਸ 'ਚ ਕੋਈ ਕਨੈਕਸ਼ਨ ਨਹੀਂ ਹੈਗਾ. ਜਾਂ ਤਾਂ ਇਹ ਕਹੋ ਕਿ ਉਹ ਬਿਜ਼ੀ ਨੇ, ਇਸ ਕਰਕੇ ਉਹ ਕੇਅਰ ਨਹੀਂ ਕਰ ਸਕਦੇ ਹੈਗੇ, ਹੈ ਨਾ. ਉਹ ਸੈਂਟੈਂਸ ਅਨਨੈਸੈਸਰੀ ਹੈ ਜਿਹੜਾ ਤੁਸੀਂ ਲਿਖਿਆ, ਇਨਵਾਇਰਮੈਂਟ ਪ੍ਰੋਬਲਮ ਇਜ਼ ਸੀਰੀਅਸ ਵਨ. ਠੀਕ ਹੈ ਜੀ, ਸੋ ਦੇਅਰਫੋਰ ਇਟ ਕੈਨ ਨੋਟ ਬੀ ਸੋਲਵਡ ਬਾਏ ਸਿੰਗਲ ਪਰਸਨ. ਨਹੀਂ ਨਹੀਂ ਨਹੀਂ, ਗੜਬੜ ਹੋ ਗਈ. ਅੱਗੇ ਜਾ ਕੇ ਕਹਾਣੀ ਕੁਛ ਹੋਰ ਬਣ ਗਈ. ਪਹਿਲਾਂ ਬਿਜ਼ੀ ਕਹਿ ਰਹੇ ਸੀ, ਫਿਰ ਸਿੰਗਲ ਪਰਸਨ 'ਤੇ ਆ ਗਏ, ਹੈ ਨਾ. ਆਈ ਐਮ ਗੈਟਿੰਗ, ਤੁਸੀਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ? ਮੈਂ ਕਹਿ ਸਕਦਾ ਸੀ ਅਨਦਰ ਕੋਜ਼ ਆਫ ਦਿਸ ਟ੍ਰੈਂਡ ਇਜ਼ ਦੈਟ ਮੈਨੀ ਇੰਡੀਵਿਜੁਅਲਸ ਥਿੰਕ ਦੈਟ ਦੇ ਕੈਨੋਟ ਸੋਲਵ ਦਿਸ ਪ੍ਰੋਬਲਮ ਇੰਡੀਵਿਜੁਅਲੀ ਬਿਕੋਜ਼ ਇਨਵਾਇਰਮੈਂਟਲ ਪ੍ਰੋਬਲਮਸ ਆਰ ਵੈਰੀ ਸੀਰੀਅਸ. ਦੇਅਰਫੋਰ ਦੇ ਕੈਨੋਟ ਟੇਕ ਸਟੈਪਸ ਇੰਡੀਵਿਜੁਅਲੀ.
ਸੋ ਦੇ ਹੈਜੀਟੇਟ ਟੂ ਸਟੈਕਸ ਟੇਕ ਸਟੈਪਸ ਇੰਡੀਵਿਜੁਅਲੀ, ਮੀਨਸ ਬੰਦਾ ਇਕੱਲਾ ਆਪਾਂ ਸੋਚ ਲੈਂਦੇ ਹਾਂ ਕਿ ਯਾਰ ਮੈਂ ਇਕੱਲਾ ਕੀ ਕਰ ਲੂੰਗਾ, ਐਡੀ ਵੱਡੀ ਪ੍ਰੋਬਲਮ ਆ, ਮੈਂ ਇਕੱਲਾ ਕਿਵੇਂ ਸੋਲਵ ਕਰ ਲੂੰਗਾ, ਠੀਕ ਆ। ਤਾਂ ਸਾਰਿਆਂ ਨੂੰ ਰਲ ਕੇ ਕਰਨਾ ਚਾਹੀਦਾ, ਉਹ ਸਾਰਿਆਂ ਨੂੰ ਕੋਈ ਰਲ ਕੇ ਕਰਦਾ ਨਹੀਂ, ਇਸ ਕਰਕੇ ਕੋਈ ਇਕੱਲਾ ਵੀ ਨਹੀਂ ਕਰਦਾ ਹੈਗਾ। ਐਂਡ ਇਨ ਔਰਡਰ ਟੂ ਸੋਲਵ ਦਿਸ ਪ੍ਰੋਬਲਮ ਪੀਪਲ ਹੈਵ ਟੂ ਮੇਕ ਅ ਗਰੁੱਪ ਦੈਟ ਮੇ ਨੋਟ ਪੋਸੀਬਲ ਡਿਊ ਟੂ ਹੈਕਟਿਕ ਸਕੈਡਿਊਲ ਆਫ ਇੰਡੀਵਿਜੁਅਲ ਲਾਈਫ, ਠੀਕ ਆ। ਤੁਸੀਂ ਕਲੈਵਰਲੀ ਉਹਨੂੰ ਕਵਰਅਪ ਕਰਨ ਦੀ ਕੋਸ਼ਿਸ਼ ਤਾਂ ਕਰੀ ਆ, ਪਰ ਹਾਲੇ ਵੀ ਆਈਡੀਆ ਦੇ ਵਿੱਚ ਇੱਕ ਟ੍ਰੇਨ ਆਫ ਥੋਟ ਨਹੀਂ ਹੈਗੀ। ਦੇਅਰਫੋਰ ਇਟ ਕੈਨ ਨੋਟ ਬੀ ਸੋਲਵਡ ਬਾਏ ਸਿੰਗਲ ਪਰਸਨ। ਐਂਡ ਇਨ ਔਰਡਰ ਟੂ ਸੋਲਵ ਦਿਸ ਪ੍ਰੋਬਲਮ ਪੀਪਲ ਹੈਵ ਟੂ ਮੇਕ ਅ ਗਰੁੱਪ ਦੈਟ ਮੇ ਨੋਟ ਬੀ ਪੋਸੀਬਲ ਡਿਊ ਟੂ ਹੈਕਟਿਕ ਸਕੈਡਿਊਲ ਆਫ ਇੰਡੀਵਿਜੁਅਲ ਲਾਈਫ। ਗਰਾਮਰ ਬਹੁਤ ਸੋਹਣੀ ਆ, ਥੋੜ੍ਹੀ ਜਿਹੀ ਟ੍ਰੇਨ ਆਫ ਥੋਟ ਦੀ ਪ੍ਰੋਬਲਮ ਹੋ ਗਈ ਭਾਈ, ਬਟ ਆਈ ਐਪਰੀਸ਼ੀਏਟ ਕਿ ਤੁਸੀਂ ਇਸ ਤਰ੍ਹਾਂ ਆਈਡੀਆ ਨੂੰ ਪ੍ਰਜੈਂਟ ਕਰਨ ਦੀ ਕੋਸ਼ਿਸ਼ ਕਰੀ ਆ। ਆਈ ਹੋਪ ਕਿਸੇ ਨੂੰ ਸਮਝ ਆ ਗਿਆ ਹੋਊਗਾ ਕਿ ਇਸ ਆਈਡੀਆ ਪ੍ਰਜੈਂਟੇਸ਼ਨ 'ਚ ਕੀ ਕਮੀ ਆ, ਪਰ ਫਿਰ ਵੀ ਮੈਂ ਇੱਕ ਵਾਰ ਤੁਹਾਨੂੰ ਦੁਬਾਰਾ ਦੱਸ ਦੇਣਾ, ਇਸ ਨੂੰ ਹੈਲਪ ਕਰੂਗਾ ਇਹਨੂੰ ਸਹੀ ਕਰਨ ਦੇ ਵਿੱਚ। ਐਨ ਅਦਰ ਕੋਜ਼ ਆਫ ਦਿਸ ਟ੍ਰੈਂਡ ਇਜ਼ ਦੈਟ ਇੰਡੀਵਿਜੁਅਲਸ ਆਰ ਆਲਸੋ ਵੈਰੀ ਬਿਜ਼ੀ ਇਨ ਦੇਅਰ ਲਾਈਫ। ਇੰਡੀਵਿਜੁਅਲ ਜਾਂ ਪੀਪਲ ਆਰ ਵੈਰੀ ਬਿਜ਼ੀ ਇਨ ਦੇਅਰ ਲਾਈਫ ਐਂਡ ਦੇ ਥਿੰਕ ਇਨਵਾਇਰਮੈਂਟਲ ਪ੍ਰੋਬਲਮਸ ਆਰ ਵੈਰੀ ਵਿਗ ਐਂਡ ਆਊਟ ਆਫ ਦੇਅਰ ਰੀਚ। ਹੁਣ ਇਫ ਦਾ ਸਨੈਸ ਕਰ ਸਕਦੇ ਸੀ, ਇਫ ਦੇ ਮੇਕ ਅ ਗਰੁੱਪ ਟੂ ਸੋਲਵ ਦਿਸ ਪ੍ਰੋਬਲਮ ਓਨਲੀ ਦੈਨ ਦੀਸ ਪ੍ਰੋਬਲਮਸ ਕੈਨ ਬੀ ਸੋਲਵਡ, ਹਾਊ ਐਵਰ ਦੇ ਆਰ ਵੈਰੀ ਬਿਜ਼ੀ ਇਨ ਦੇਅਰ ਲਾਈਫ ਐਂਡ ਦੇ ਕੈਨੋਟ ਮੇਕ ਅ ਗਰੁੱਪ ਐਫਰਟਸ ਟੂ ਸੋਲਵ ਦਾ ਇਨਵਾਇਰਮੈਂਟਲ ਪ੍ਰੋਬਲਮਸ। ਇਸ ਤਰ੍ਹਾਂ ਮੈਂ ਵਾਇੰਡ ਅਪ ਕਰ ਸਕਦਾ ਸੀ ਅਤੇ ਇਫ ਵੈਨ ਦੀ ਮੈਂ ਸੈਂਟੈਂਸ ਨੂੰ ਯੂਜ਼ ਕਰ ਸਕਦਾ ਸੀ, ਠੀਕ ਹੈ ਜੀ। ਹਾਊ ਐਵਰ ਦੇਰ ਆਰ ਸੈਵਰਲ ਐਕਸ਼ਨਸ ਦੈਟ ਕੈਨ ਦੈਟ ਖਾ ਕੇ ਕੱਲ੍ਹ ਵੀ ਖਾ ਗਏ ਸੀ ਆਈ ਹੋਪ ਦੈਟ ਕੈਨ ਬੀ ਟੇਕਨ ਟੂ ਐਨਕਰੇਜ ਇੰਡੀਵਿਜੁਅਲਸ ਟੂ ਮੇਕ ਐਫਰਟਸ ਟੂ ਪ੍ਰੋਟੈਕਟ ਇਨਵਾਇਰਮੈਂਟ ਟੂ ਡੀਲ ਵਿਦ ਦਿਸ ਇਸ਼ੂ ਤੋਂ ਬਾਅਦ ਕੰਮ ਆਉਣਾ ਸੀ ਦਾ ਗੌਰਮੈਂਟ। ਮੇਰੇ ਖਿਆਲ 'ਚ ਮੈਂ ਲਗਭਗ ਡੇਲੀ ਇਹ ਕੁਰੈਕਸ਼ਨ ਕਰ ਰਿਹਾ, ਤੁਸੀਂ ਹਾਲੇ ਵੀ ਚੇਂਜ ਨਹੀਂ ਕਰ ਰਹੇ, ਪਲੀਜ਼ ਗੌਰਮੈਂਟ ਦੇ ਅੱਗੇ ਦਾਅ ਲਗਾਇਆ ਕਰੋ। ਟੂ ਡੀਲ ਵਿਦ ਦਿਸ ਇਸ਼ੂ ਦ ਗੌਰਮੈਂਟ ਸ਼ੁੱਡ ਅਵੇਅਰ ਪੀਪਲ ਸ਼ੁੱਡ ਮੇਕ ਪੀਪਲ ਅਵੇਅਰ। ਇਹ ਵੀ ਤੁਹਾਨੂੰ ਦੱਸਣ ਤੋਂ ਰਹਿ ਗਿਆ, ਅਵੇਅਰ ਕੋਈ ਵਰਬ ਨਹੀਂ ਹੈਗਾ, ਸ਼ੁੱਡ ਤੋਂ ਬਾਅਦ ਇੱਕ ਮੇਕ ਲਗਾਉਣਾ ਪਊਗਾ। ਜਦੋਂ ਮੈਂ ਇਹ ਚੀਜ਼ ਯੂਜ਼ ਕਰਦਾ ਕਿ ਗੌਰਮੈਂਟ ਨੂੰ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਹੈ, ਤਾਂ ਇੱਥੇ ਮੈਂ ਇਹ ਨਹੀਂ ਕਹਿਣਾ ਚਾਹੀਦਾ ਗੌਰਮੈਂਟ ਸ਼ੁੱਡ ਅਵੇਅਰ ਪੀਪਲ, ਇੱਥੇ ਮੇਕ ਵਰਬ ਯੂਜ਼ ਹੋਊਗਾ, ਦ ਗੌਰਮੈਂਟ ਸ਼ੁੱਡ ਮੇਕ ਪੀਪਲ ਅਵੇਅਰ, ਠੀਕ ਹੈ, ਇਸ ਤਰ੍ਹਾਂ ਲਿਖਿਆ ਜਾਊਗਾ। ਕਿਉਂ? ਕਿਉਂਕਿ ਅਵੇਅਰ ਕੋਈ ਵਰਬ ਨਹੀਂ ਹੈਗਾ, ਇਹਨੂੰ ਐਵੇਂ ਹੀ ਲਿਖਿਆ ਜਾਂਦਾ ਹੈਗਾ, ਠੀਕ ਹੈ ਜੀ। ਸੋ ਦੈਟ ਦ ਇਨਵਾਇਰਮੈਂਟ ਇਜ਼ ਕੰਟੈਮੀਨੇਟਡ ਡੇ ਬਾਏ ਡੇ ਦੈਟ ਇਜ਼ ਡੇਂਜਰਸ ਫਾਰ ਹਿਊਮਨ ਬੀਂਗਸ। ਗੁੱਡ, ਬਹੁਤ ਸੋਹਣਾ ਦੱਸਿਆ ਕਿ ਲੋਕਾਂ ਨੂੰ ਹੋਰ ਡਰਾਓ ਕਿ ਇਨਵਾਇਰਮੈਂਟ ਬਹੁਤ ਜ਼ਿਆਦਾ ਖਤਰੇ 'ਚ ਹੈ। ਅਥਾਰਟੀਜ਼ ਸ਼ੁੱਡ ਸੁਜੈਸਟ ਦੇ ਪਿੱਛੇ ਐਸ ਨਹੀਂ ਆਉਣਾ ਹੈਗਾ, ਸ਼ੁੱਡ ਦੇ ਨਾਲ ਐਸ ਕਿੱਥੋਂ ਲੱਗ ਜੂਗਾ। ਪੀਪਲ ਟੂ ਗਰੋ ਮੋਰ ਐਂਡ ਮੋਰ ਟਰੀਜ਼ ਔਨ ਸਪੈਸ਼ਲ ਓਕੇਜ਼ਨ ਇਨ ਔਰਡਰ ਟੂ ਡਿਕਰੀਜ਼ ਗਲੋਬਲ ਵਾਰਮਿੰਗ। ਬਹੁਤ ਸੋਹਣਾ ਲਿਖਿਆ। ਇਨਸਟੈਡ ਆਫ ਦਿਸ ਕਨੈਕਟਰ ਰਾਜੇ ਗਲਤ ਆ, ਪਲੀਜ਼, ਮੈਨੂੰ ਨਹੀਂ ਲੱਗਦਾ ਇਹ ਸਹੀ ਹੈਗਾ, ਨਾ ਹੀ ਮੈਂ ਕਿਤੇ ਪੜ੍ਹਿਆ ਹੈਗਾ ਕਿਸੇ ਵੀ ਅਕੈਡਮਿਕ ਰੀਡਿੰਗ ਦੇ ਵਿੱਚ। ਪਲੀਜ਼ ਇਹਨੂੰ ਇਨਸਟੈਡ ਆਫ ਦਿਸ, ਇਸ ਤੋਂ ਇਲਾਵਾ ਸ਼ਾਇਦ ਤੁਸੀਂ ਇਹਦੀ ਪੰਜਾਬੀ ਬਣਾ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਐਵੇਂ ਯੂਜ਼ ਹੋਊਗਾ। ਬਿਸਾਈਡ ਲਗਾ ਲਓ, ਠੀਕ ਆ। ਯੂਜ਼ ਡਸਟਬਿਨ ਇਨ LEV ਲਿਵ ਆਫ ਥਰੋ ਵੇਸਟ ਮਟੀਰੀਅਲ ਹੇਅਰ ਐਂਡ ਦੇਅਰ। LEV ਦਾ ਮੈਨੂੰ ਮਤਲਬ ਸਮਝ ਨਹੀਂ ਆ ਰਿਹਾ, ਸਬਜੈਕਟ ਕਿੱਥੇ ਆ ਰਾਜੇ? ਇੰਸਟੈਡ ਆਫ ਦਿਸ ਯੂਜ਼ ਕੌਣ ਯੂਜ਼? ਪੀਪਲ ਯੂਜ਼ ਇਹ ਸਬਜੈਕਟ ਖਾ ਗਏ। ਯੂਜ਼ ਡਸਟਬਿਨ ਇਨ ਲਿਵ ਆਫ ਥਰੋਨ ਵੇਸਟ ਮਟੀਰੀਅਲ ਹੇਅਰ ਐਂਡ ਦੇਅਰ, ਕੋਈ ਸੈਂਸ ਨਹੀਂ ਹੈਗੀ ਇਹਦੀ, ਇਹ ਸਾਰੇ ਸੈਂਟੈਂਸ ਦੀ। ਸਬਜੈਕਟ ਖਾ ਗਏ, ਪੀਪਲ ਸ਼ੁੱਡ ਯੂਜ਼ ਡਸਟਬਿਨਸ, ਡੂ ਨੋਟ ਥਰੋ ਦੇਅਰ ਵੇਸਟ ਹੇਅਰ ਐਂਡ ਦੇਅਰ, ਐਂਡ ਸ਼ੁਡਨਟ ਯੂ ਥਰੋ ਦੇਅਰ ਵੇਸਟ ਹੇਅਰ ਐਂਡ ਦੇਅਰ। ਇਸ ਤਰ੍ਹਾਂ ਲਿਖ ਸਕਦਾ ਸੀ ਮੈਂ, ਸਬਜੈਕਟ ਨਹੀਂ ਹੈਗਾ ਇਹਦੇ ਵਿੱਚ। ਇਨ ਦਿਸ ਵੇ ਮੈਂ ਕਈ ਵਾਰ ਹੈਰਾਨ ਹੋ ਜਾਣਾ, ਤੁਹਾਡੀ ਇੰਨੀ ਵਧੀਆ ਸਪੀਕਿੰਗ ਆ, ਤੁਸੀਂ ਰਾਈਟਿੰਗ ਵਿੱਚ ਕਿਵੇਂ ਸਬਜੈਕਟ ਖਾ ਜਾਂਦੇ ਹੋ। ਇਨ ਦਿਸ ਵੇ ਪੀਪਲ ਫੋਕਸ ਔਨ ਇਨਵਾਇਰਮੈਂਟਲ ਪ੍ਰੋਬਲਮ, ਇਸ ਤਰੀਕੇ ਨਾਲ ਲੋਕ ਇਨ ਦਿਸ ਵੇ ਤੋਂ ਬਾਅਦ ਕੌਮਾ, ਪੀਪਲ ਕੈਨ ਫੋਕਸ ਕਰਦੇ ਹਨ, ਕਰ ਸਕਦੇ ਹਨ, ਕੈਨ ਖਾ ਗਏ ਇੱਥੇ। ਪੀਪਲ ਕੈਨ ਫੋਕਸ ਔਨ ਇਨਵਾਇਰਮੈਂਟਲ ਪ੍ਰੋਬਲਮ ਐਂਡ ਕੈਨ ਅਡੋਪਟ, ਫਿਰ ਉਹੀ ਗੜਬੜ ਸੀ ਜਿਹੜੀ ਮੈਂ ਪਹਿਲਾਂ ਐਕਸਪਲੇਨ ਕਰੀ ਹੈਗੀ ਹੈ, ਕੈਨ ਅਡੋਪਟ ਹੈਬਿਟਸ ਟੂ ਮੇਕ ਦ ਵਰਲਡ ਬੈਟਰ ਪਲੇਸ ਟੂ ਲਿਵ ਇਨ। ਬਹੁਤ ਸੋਹਣਾ ਲਿਖਿਆ ਹੈਗਾ। ਹਲਕੀ ਫੁਲਕੀ ਜੀ ਪ੍ਰੋਬਲਮ ਹੈ, ਇੱਕ ਤਾਂ ਜਿਹੜੀ ਐਂਡ ਤੋਂ ਪਹਿਲਾਂ ਕੌਮਾ ਲਗਾ ਰਹੇ ਹੋ, ਮੈਂ ਪਹਿਲਾਂ ਐਕਸਪਲੇਨ ਕਰਤੀ ਹੈਗੀ ਆ, ਨਹੀਂ ਸਮਝ ਆਊਗੀ ਮੈਂ ਦੁਬਾਰਾ ਕਰ ਦੂੰਗਾ।
इन कंक्लूजन देर आर टू मेन टू रूट कॉजेज आइसखागे द टू रूट कॉजेज ऑफ व्हाई पीपल डू नॉट मेक एनी एफर्ट्स टू प्रोटेक्ट एनवायरमेंट हाउ एवर द गवर्नमेंट एंड इंडिविजुअल कैन अडॉप्ट अ बेबी ऑफ मेजर ओवरऑल ठीक है राजे सिक्स दे नियर आ पर 100% मैं सिक्स कह नहीं सकता हैगा मच मच बैटर सी अगे नालों पर हले भी सिक्स दे बिल्कुल आस पास है पर मोर लाके नहीं कह सकते हैगे।